ਸੋ ਐਕਚੁਅਲੀ ਅਸੀਂ ਡੇਵਿਡ ਨੂੰ ਅਕਸਰ ਬਹੁਤ ਬਿਜ਼ੀ ਸਨ, ਉਹ ਅੱਜ ਸ਼ੀਅਰਿੰਗ ਦਾ ਕੰਮ ਜਿੱਦਾਂ ਚੱਲ ਰਿਹਾ ਤੇ ਉਹਨਾਂ ਨੂੰ ਅਸੀਂ 2 ਮਿੰਟ ਲਈ ਫੜ ਹੀ ਲਿਆ ਤੇ ਹੁਣ ਆਪਾਂ ਥੋੜੀਆਂ ਜਿਹੀਆਂ ਗੱਲਾਂ ਡੇਵਿਡ ਤੋਂ ਪੁੱਛਣੀਆਂ। ਤੇ ਪਹਿਲੇ ਮੈਂ ਮਾਫੀ ਚਾਹੁੰਦਾ ਵੀ ਮੇਰੀ ਇੰਗਲਿਸ਼ ਬਹੁਤ ਮਾੜੀ ਆ, ਪਰ ਮੈਂ ਇਸ ਗੱਲ ਤੋਂ ਖੁਸ਼ ਹੋ ਰਿਹਾ, ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਵੀ ਮੇਰੀ ਇੰਗਲਿਸ਼ ਇੰਨੀ ਮਾੜੀ ਨਹੀਂ ਜਿੰਨੀ ਡੇਵਿਡ ਦੀ ਪੰਜਾਬੀ ਮਾੜੀ ਆ। ਸੋ ਮੈਂ ਫਿਰ ਵੀ ਜਿੱਤ ਗਿਆ, ਮੈਂ ਮੇਰੀ ਅੰਗਰੇਜ਼ੀ ਚੰਗੀ ਆ। ਸੋ ਤੁਸੀਂ ਆਪੇ ਥੋੜ੍ਹੀ ਬਹੁਤ ਗੱਲ ਨੂੰ ਦੇਖ ਲਿਓ, ਚੈੱਕ ਕਰ ਲਿਓ। ਸੋ ਮੈਂ ਥੋੜ੍ਹੀਆਂ ਜਿਹੀਆਂ ਟੈਕਨੀਕਲ ਗੱਲਾਂ, ਕਿਉਂਕਿ ਉਹ ਇੱਕ ਬਹੁਤ ਇੱਕ ਸੁਲਝੇ ਹੋਏ ਕਿਸਾਨ, ਜਿੱਦੇ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਫੀਡਬੈਕ ਜੋ ਮਿਲ ਰਹੀ ਆ ਉਹਦੇ ਵਿੱਚ ਇਹ ਆ ਰਿਹਾ ਵੀ ਬਹੁਤ ਹੀ ਇੱਕ ਵਧੀਆ ਇੱਕ ਕਿਸਾਨ ਜਿਹੜੇ ਬਹੁਤ ਸੋਹਣੇ ਢੰਗ ਨਾਲ ਆਪਦੀ ਜਿਹੜੀ ਖੇਤੀ ਵੀ ਕਰ ਰਹੇ ਆ, ਭੇਡਾਂ ਦਾ ਵੀ ਫਾਰਮ, ਸ਼ੀਪ ਦਾ, ਕੈਟਲ ਫਾਰਮ ਵੀ, ਸਾਰੀਆਂ ਫਾਰਮਿੰਗ ਕਰ ਰਹੇ ਆ ਉਹ ਸਾਰੇ ਕਿਸਮ ਦੀ, ਤਾਂ ਉਹਨਾਂ ਤੋਂ ਆਪਾਂ ਟੈਕਨੀਕਲ ਕੁਝ ਇੱਕ ਪੁਆਇੰਟ ਪੁੱਛਣੇ ਆ। ਸੋ ਡੇਵਿਡ, ਫਸਟਲੀ ਵੀ ਆਰ ਟਾਕਿੰਗ ਅਬਾਊਟ ਦਾ ਸ਼ੀਪਸ, ਬਿਕੋਜ਼ ਜੀਵਨ ਟੋਲਡ ਅਸ ਲੋਟਸ ਆਫ ਥਿੰਗ, ਜਨਰਲ ਥਿੰਗਸ, ਬਟ ਟੈਕਨੀਕਲ ਥਿੰਗਸ, ਇਫ ਸਮਵਨ ਵਾਂਟ ਟੂ ਕਮ ਇਨ ਦਿਸ ਬਿਜ਼ਨਸ ਐਂਡ ਸਟਾਰਟ ਦਾ ਸ਼ੀਪ ਫਾਰਮਿੰਗ, ਫਰੋਮ ਵੇਅਰ ਹੀ ਸ਼ੁੱਡ ਸਟਾਰਟ? It would be very difficult to start a sheep farm if you're not already involved in agriculture. The cost of land, if you haven't got you haven't got family involved in farming, it would be extremely difficult. Then it's hard. You know, one more question I've heard about this thing. They are saying per acre, how many sheep you can keep? That's there is any government? No, that's a private management thing. So every individual producer will have different targets. Yeah. So, but in your views, you are experienced person. So with what we look after, we run 2 to 2.5 sheep per acre. Per acre. Yeah, then easy feed. You can feed easily. That's comfortable. Yeah. You can run more, but the more per acre you have, then the more inputs you require to produce the feed. So if same thing I'm asking for about the cattle. Cattle's the same. So cattle are a bigger animal, obviously. So therefore you run a half a head per acre. Okay. So one cattle should have 2 acres. Yeah. So then that varies. So this time of year, if we had normal season and we have rain, good rain, then we will have plentiful grass. So then for a short period of time from now, September right through to probably November, you can stock heavily because the grass will be quite lush. So one personal question. I should not have, but I'm doing. You can't speak Punjabi, she can't speak English in the starting. So how you manage that things, and maybe that, what is the good thing in that one and what was the bad thing? There was no bad thing. The bad thing was it was difficult at the start. But no, that's not right to say that I can't speak Punjabi full stop. Yeah. Jeevan could speak a little bit of English and I can understand most Punjabi. Yeah. And I can speak a tiny bit. Yeah. But not very well. So the communication wasn't as if there was no communication. It wasn't as hard for me, to be honest, because this is my natural environment. So it was hard for Jeevan coming from India with so many people, and here, vast open spaces, everything's so much different. So it was very difficult for her, but I reckon because of a loving family and environment. ਫੀਡ ਆ ਇਹਨਾਂ ਦੀ? ਨਹੀਂ ਜੀ, ਇਹ ਬੀਨ ਨੇ, ਇਹ ਪੈਡਿਕ ਦੇ ਵਿੱਚ
ਲੈ ਕੇ ਜਾਈਦੇ ਜਦੋਂ ਹਾਰਵੈਸਟ ਕਰੀਦੀ ਆ ਨਾ ਓਕੇ ਹਾਂਜੀ ਜਦੋਂ ਕਣਕ ਵੱਢਣੀ ਜਾਂ ਫਸਲ ਵੱਢੀ ਦੀ ਆ ਇਹਨਾਂ ਨੂੰ ਯੂਟ ਦੇ ਪਿੱਛੇ ਪਾ ਕੇ ਪੈਡਿਕ ਚ ਲੈ ਜਾਈਦਾ ਆ ਅੱਛਾ ਅੱਛਾ ਤੇ ਫਿਰ ਜਦੋਂ ਹੈਡਰ ਚੱਲਦਾ ਆ ਇਹਦੇ ਵਿੱਚ ਸਟੋਰ ਇਹਦੇ ਚ ਕਰ ਲੈਣਾ ਹਾਂਜੀ ਇਹਦੇ ਸਟੋਰ ਤੇ ਇਹ ਸਟੋਰ ਭੇਡਾਂ ਦੀ ਖੁਰਾਕ ਵਾਸਤੇ ਆ ਜਾਂ ਉਹ ਭੇਡਾਂ ਦੀ ਖੁਰਾਕ ਵਾਸਤੇ ਉਹ ਵੱਡੇ ਆ ਅੱਛਾ ਅੱਛਾ ਤੇ ਇਹ ਇਹ ਜਿਹੜੀ ਰੂੜੀ ਜਿਵੇਂ ਆਪਣੇ ਖਾਦ ਹੁੰਦੀ ਹੈ ਭੇਡਾਂ ਦੀ ਆ ਖਾਦ ਹਾਂਜੀ ਇਹ ਸ਼ੈਡ ਦੇ ਥੱਲੇ ਉਹ ਸ਼ੈਡ ਕਲੀਨ ਕੀਤੀ ਸੀ ਇਹ ਫਿਰ ਤੁਸੀਂ ਆਪਣੇ ਖੇਤ ਯੂਜ਼ ਕਰਦੇ ਹੋ ਇਹ ਸਾਰੀ ਕਰ ਲਈ ਦੀ ਹਾਂਜੀ ਖੇਤ ਯੂਜ਼ ਕਰ ਲਈ ਦੀ ਪਰ ਹਾਂਜੀ ਕਿਉਂਕਿ ਮੈਨੂੰ ਐ ਨਾ ਆਪਣੀ ਤਾਂ ਬਹੁਤ ਮਹਿੰਗੀ ਹੈ ਭੇਡਾਂ ਦੀ ਜੇ ਖਾਦ ਲੈਣੀ ਹੋਵੇ ਹਾਂਜੀ ਹਾਂਜੀ ਇਹ ਖੇਤਾਂ ਚ ਸ਼ੈਡ ਕਲੀਨ ਕੀਤੀ ਸੀ ਲਾਸਟ ਈਅਰ ਤੇ ਅਜੇ ਵਰਤੀ ਨਹੀਂ ਹੈ ਅੱਛਾ ਹਾਂਜੀ ਫਿਰ ਇਹ ਤੁਸੀਂ ਇਹ ਜਿੱਥੇ ਫਸਲ ਕਰਦੇ ਹੋ ਉੱਥੇ ਪਾ ਲੈਂਦੇ ਹੋ ਹਾਂਜੀ ਲਓ ਜੀ ਭੱਜਦੀਆਂ ਵੀ ਸੋਹਣੀਆਂ ਲੱਗਦੀਆਂ ਇਹ ਡਰ ਗਈਆਂ ਜੀ ਸਾਡੇ ਤੋਂ ਸਾਰੀਆਂ ਭੇਡ ਚਾਲ ਜੀ ਇਹ ਭੇਡ ਚਾਲ ਹੋ ਰਹੀ ਹੈ ਜੀ ਇੱਕ ਭੱਜ ਲਈ ਤਾਂ ਸਾਰੀਆਂ ਉਧਰ ਨੂੰ ਚੱਲ ਪਈਆਂ ਜੀ ਤੁਹਾਨੂੰ ਆਟੋਮੈਟਿਕ ਫੀਡਿੰਗ ਸਿਸਟਮ ਦਿਖਾਉਣੇ ਆ ਜੀ ਇਹ ਵੀ ਇੱਕ ਸਟੋਰੇਜ ਆ ਵੈਸੇ ਸੋ ਮੇ ਬੀ ਡੇਵਿਡ ਕੈਨ ਐਕਸਪਲੇਨ ਅਸ ਹਾਊ ਇਟਸ ਵਰਕ ਇਹ ਇਹਦੇ ਚ ਕੀ ਆ ਕਣਕ ਬਾਲੀ ਸੋ ਮੀਨ ਜੌਂ ਆ ਜੀ ਇਹਦੇ ਵਿੱਚ ਤੇ 308 ਬਟ ਦਾ ਮਾਡਲ ਨੇਮ ਔਰ ਇਟਸ ਕੈਪੈਸਿਟੀ ਦੈਟਸ ਦ ਮਾਡਲ ਨੇਮ ਓਕੇ ਓਕੇ ਇਟ ਕੈਨ ਹੋਲਡ ਅਬਾਊਟ 2.5 ਟਨ 2.5 ਟਨ ਸੋ ਹਾਊ ਫ੍ਰੀਕੁਐਂਟਲੀ ਡੂ ਫਿਲ ਦਿਸ ਵਨ ਦਿਸ ਇਜ਼ new one so we what they say one feeder can feed 200 sheep okay so it all depends on what you're feeding and how much weight you need that animal to gain as to how long it will last so this is feeding we're feeding lambs so it's only lambs only eat a small amount so they okay so what happens is you control the amount they eat by this okay here so you can set how much you want yeah so what they do is they get their tongue in here and lick the grain so they'll only lick for a certain period of time because the tongue gets tired okay and then they'll walk away so kya baat hai ji inhone edda banayi hai bhi bande ji jeev ede vich jandi hai ede vich te oh bechari tang ji ho ke thodi bahut jinni ki kha sakdi hai kyunki inhan di jehdi bhed di ik problem aa bakri hoyi bhed hoyi eh khano nahi hatdi ਤੇ ਮਸ਼ੀਨ ਇਸ ਢੰਗ ਨਾਲ ਡਿਜ਼ਾਈਨ ਕੀਤੀ ਹੋਈ ਆ ਵੀ ਇਹ ਉਹਨਾਂ ਕੀ ਲਿਮਿਟ ਦੇ ਵਿੱਚ ਖਾ ਸਕੇ ਵੀ ਖਰਾਬ ਨਾ ਕਰੇ ਕਿਸੇ ਢੰਗ ਦਾ ਇਹ ਬੋਥ ਸਾਈਡ ਆ ਇਹਦੇ ਓਕੇ ਇੱਧਰ ਵੀ ਐਵੇਂ ਆ ਜੀ ਦੇਖੋ ਤੇ ਦੋਨੇ ਪਾਸੇ ਭੇਡਾਂ ਆ ਕੇ ਲੱਗ ਜਾਂਦੀਆਂ ਤੇ ਆ ਕੇ ਆਪਦਾ ਖਾਂਦੀਆਂ ਰਹਿੰਦੀਆਂ ਸੋ ਇਹ ਕਿੰਨੀਆਂ ਮਸ਼ੀਨਾਂ ਲੱਗੀਆਂ ਹੋਈਆਂ ਸਾਰੇ ਇਹ ਜਾਂ ਇੱਕੋ ਨਾ ਇੱਥੇ ਆ ਕੇ ਖਾਂਦੀਆਂ ਉਹ this year okay. so at the moment we've only got two okay two sade kol hai youth te piche pa ke na unna nu jagah badal lenne ho haanji ne feed assi different tareeke na karde eh just jehde young hai na unna de vaste unna le aa okay haanji jehdiyan dujiyan pheddan vaddiyan hai oh youth te piche feed a hunda oh tuhanu dikhaunde hai okay feed e de naal jaida te oh youth de naal har paddock de vich hi unna nu paadi har second day ਫੀਡ ਉਹ ਡਰਾਈ ਵੀ ਖਾ ਲੈਂਦੀਆਂ ਹੋਣੀਆਂ ਫਿਰ ਕਿ ਨਹੀਂ ਨਿਊਟ੍ਰੀਸ਼ਨ ਨਹੀਂ ਹੈ ਉਹਦੇ ਵਿੱਚ ਗ੍ਰੀਨ ਫੀਡ ਦੈਟਸ ਵੀ ਯੂ ਹੈਵ ਟੂ ਸਪਲੀਮੈਂਟ ਦ ਪਾਸਟ ਇਸ ਲੂਸਨ ਵੈਰੀ ਹਾਈ ਪ੍ਰੋਟੀਨ ਸੋ ਥੀਸ ਐਨੀਮਲਸ ਆਰ ਫॉर ਸੇਲ ਸੋ ਵੀ ਵਿਲ ਫੈਟਨ ਐਂਡ ਸੇਲ them ਇਨ ਅਕਟੋਬਰ ਓਕੇ ਸੋ ਦੇ ਰੀਚ ਲਾਈਵ ਬੋਡੀ ਵੇਟ ਆਫ 45 ਟੂ 50 ਕਿਲੋਸ ਓਕੇ ਸੋ ਸੋ ਜਿਹੜੀ ਮਾਰਕੀਟਿੰਗ ਜਦੋਂ ਜਾਂਦੇ ਹੋ ਭੇਡ ਇੱਥੇ ਕੋਈ ਜਿਵੇਂ ਆਪਣੇ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ ਮੰਡੀ ਲੱਗਦੀ ਇੱਥੇ ਹਾਂਜੀ ਹੋਰਸ਼ਮ ਲੱਗਦੀ ਹੋਰਸ਼ਮ ਲੱਗਦੀ ਹੈ ਮੰਡੀ ਹਾਂਜੀ ਤੇ ਉੱਥੇ ਮੰਡੀ ਦੇ ਵਿੱਚ ਦੂਰੋਂ ਦੂਰੋਂ ਵਪਾਰੀ ਆਉਂਦੇ ਆ ਤੇ ਫਿਰ ਹਾਂਜੀ ਉਹ ਲਾਈਕ ਆਕਸ਼ਨ ਹੀ ਆ ਜਾਂ ਸੈਟਰੇਟ ਨਹੀਂ ਆਕਸ਼ਨ
auction. Auction de naal. Haanji. So this market in Nerakot. Yeah, Nerakot we have market. Okay. Hamilton, Nerakot, Horsham. ਹਾਂ ਇਹ ਸਾਡੇ ਜਿਹੜੇ ਲਾਗੇ ਲਾਗੇ ਹੈ ਨਾ ਇਹ ਜ਼ਮੀਨਦਾਰ ਹੋਵੇ ਤੇ ਉਹਦੇ ਸ਼ੈੱਡ ਨਾ ਹੋਵੇ ਤੇ ਉਹਦਾ ਕਵਾੜਾ ਨਾ ਹੋਵੇ ਅਜੇ ਇੱਥੋਂ ਸ਼ੁਰੂ ਕਰਦੇ ਹਾਂ ਦੇਖੋ ਇਹ ਹੈ ਜੀ ਡੀਜ਼ਲ ਦਾ ਟੈਂਕ ਆਪਦੇ ਘਰੇ ਪੰਪ ਲੱਗਿਆ ਹੋਇਆ ਜੀ ਤੇ ਜਦੋਂ ਜੀ ਕਾਰ ਦਾ ਟੈਂਕੀ ਭਰ ਲਓ ਇੱਧਰ ਆ ਜੀ ਟਰੈਕਟਰ ਇਹ ਟਰੈਕਟਰ ਹੈ ਤਾਂ ਛੋਟਾ ਜੀ ਬਾਹਰੋਂ ਦੇਖਦੇ ਹਾਂ ਵੀ ਕਿਹੜਾ ਕਿੰਨੇ ਹੌਸ ਪਾਵਰ ਆ ਇਹ ਜੀ ਨਿਊ ਹੋਲੈਂਡ T6070 ਹਾਊਸ ਪਾਵਰ ਮੈਂ ਦੱਸਦਾ ਨਹੀਂ ਕਿਉਂਕਿ ਮੈਨੂੰ ਨਹੀਂ ਪਤਾ ਹੈਗਾ ਐਵੇਂ ਮੈਂ ਗਲਤ ਦੱਸ ਦਿੰਦਾ ਫਿਰ ਤੁਸੀਂ ਕਮੈਂਟਾਂ 'ਚ ਗਾਲਾਂ ਕੱਢ ਦਿਓ ਮੈਨੂੰ ਬਿਹਤਰ ਆ ਮੈਂ ਦੱਸਦਾ ਨਹੀਂ ਆਪੇ ਹਿਸਾਬ ਲਾ ਲਓ ਮੈਨੂੰ ਇੰਨਾ ਪਤਾ ਵੀ ਜਿਹੜੇ ਟਾਇਰ ਆ ਪਿਛਲੇ ਉਹ ਮੇਰੇ ਕੱਦ ਨਾਲ ਉੱਚੇ ਆ ਅਗਲੇ ਟਾਇਰ ਆ ਮੇਰੇ ਮੋਢੇ ਮੋਢੇ ਆਉਂਦੇ ਆ ਅਤੇ ਮਲਟੀ ਫੀਡਰ ਆ ਜੀ ਇਹ ਫੀਡ ਕਰਨ ਵਾਲੀ ਅੱਛਾ ਫੀਡ ਕਰਦੇ ਇਹਦੇ ਨਾਲ ਜਿਹੜਾ ਉਹ ਦੱਸਦੇ ਸੀਗੇ ਇਹ ਹੈ ਜੀ ਟਰੱਕ ਡੋਜ ਦਾ SS ਸੰਧੂ ਐਂਡ ਸੰਸ ਬਹੁਤ ਪੁਰਾਣਾ ਟਰੱਕ ਆ ਜੀ ਆਪਦੇ ਜ਼ਮਾਨੇ 'ਚ ਇਹਦੀ ਵੀ ਸਰਦਾਰੀ ਰਹੀ ਹੋਣੀ ਆ ਇਹਨੇ ਵੀ ਬਹੁਤ ਭੇਡਾਂ ਢੋਈਆਂ ਲੱਗਦੀਆਂ ਪਰ ਹੁਣ ਤਾਂ ਵਿਚਾਰੇ ਦਾ ਹਾਲ ਆ ਦੇਖੇ ਤਾਂ ਬਣਦਾ ਪਰ ਇੰਡੀਕੇਟਰ ਦੇਖੋ ਲੱਗੇ ਕਿੱਥੇ ਇਹ ਯੂਟ ਆ ਜੀ ਇਹ ਤਾਂ ਕੋਈ ਬਾਹਲਾ ਪੁਰਾਣਾ ਨਹੀਂ ਅਤੇ ਇੱਧਰ ਹੋਰ ਵੀ ਜਿਹੜੀ ਵਰਕਸ਼ਾਪ ਆ ਇਹ ਵਰਕਸ਼ਾਪ ਹਰ ਜ਼ਿਮੀਂਦਾਰ ਦੇ ਤੈਨੂੰ ਖੇਤ ਦੇ ਵਿੱਚ ਇਹ ਵਰਕਸ਼ਾਪ ਮਿਲੀ ਜਾਊਗੀ ਜੀ ਇੰਨਾ ਕੁ ਸਮਾਨ ਸਾਡੇ ਕਈ ਵਾਰੀ ਵਰਕਸ਼ਾਪ 'ਤੇ ਨਹੀਂ ਹੁੰਦਾ ਜਿੰਨਾ ਕੁ ਜ਼ਿਮੀਂਦਾਰ ਦੇ ਘਰ ਤੁਹਾਨੂੰ ਆਸਟ੍ਰੇਲੀਆ ਦੇ ਵਿੱਚ ਮਿਲ ਜੂਗਾ ਤੁਸੀਂ ਦੇਖੀ ਜਾਓ ਸੰਦ ਸੰਦੇੜੇ ਡਰਿੱਲਾਂ ਤੋਂ ਲੈ ਕੇ ਖਰਾਦਾਂ ਤੱਕ ਲੱਗੀਆਂ ਦੇਖੀਆਂ ਜੀ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਅਤੇ ਬਹੁਤ ਹੀ ਜ਼ਿਮੀਂਦਾਰ ਟੈਕਨੀਕਲੀ ਜਿਹੜੇ ਸਾਊਂਡ ਹੁੰਦੇ ਆ ਜੀ ਅਤੇ ਆਪਣਾ ਕੰਮ ਆਪ ਕਰਦੇ ਆ ਲਓ ਜੀ ਆਹ ਸੰਦ ਹੁਣ ਇੰਡੀਆ 'ਚ ਵੀ ਨਹੀਂ ਕਿਸੇ ਮਿਸਤਰੀ ਕੋਲ ਮਿਲਣਾ ਜਿਹੜਾ ਇੱਥੇ ਹੈਗਾ ਦੇਖ ਲਓ ਆਹ ਪਿਆ ਮਚਾਕ ਆ ਤਾਂ ਭੇਡਾਂ ਮੂੰਹ ਰਹਿ ਕੇ ਮੋਟਰਸਾਈਕਲ ਵੀ ਵਿਚਾਰਾ ਉਹ ਜਿਹਾ ਹੋਇਆ ਪਿਆ ਲਓ ਜੀ ਪੰਜਾਬੀਆਂ ਦੀ ਜਾਨ ਫੋਰ ਟਰੈਕਟਰ ਅਤੇ ਫੋਰ ਟਰੈਕਟਰ ਬਿਨਾਂ ਕੋਈ ਵੀ ਫਾਰਮ ਪੂਰਾ ਨਹੀਂ ਹੋ ਸਕਦਾ ਇਹ ਫਾਰਮ ਵੀ ਕਿਵੇਂ ਪੂਰਾ ਹੋ ਸਕਦਾ ਸੀ ਸੋ ਅਧੂਰਾ ਸੀ ਫੋਰ ਟਰੈਕਟਰ ਬਿਨਾਂ ਪਰ ਚਲੋ ਆਪਾਂ ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਨੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਜਾਣਕਾਰੀ ਹਾਸਲ ਕਰਨੀ ਆ ਸ਼ੇਅਰਿੰਗ ਬਾਰੇ ਸੋ ਸ਼ੇਅਰਿੰਗ ਇਜ਼ ਗੋਇੰਗ ਔਨ ਨਾਓ ਸੋ ਜੀਵਨ ਮੈਂ ਇਹ ਪੁੱਛਣਾ ਚਾਹਾਂਗਾ ਵੀ ਇਹ ਸਾਲ 'ਚ ਕਿੰਨੇ ਵਾਰੀ ਤੁਸੀਂ ਇਹ ਸ਼ੇਅਰਿੰਗ ਕਰਦੇ ਹੋ ਸਾਲ ਵਿੱਚ ਇੱਕ ਵਾਰੀ ਸ਼ੇਅਰਿੰਗ ਕਰੀਦੀ ਜੀ ਇੱਕ ਵਾਰੀ ਹੁੰਦੀ ਬਸ ਇਸੇ ਸੀਜ਼ਨ ਦੇ ਵਿੱਚ ਹਾਂਜੀ ਕਿਵੇਂ ਸੀਜ਼ਨ ਕਿਵੇਂ ਤੈਅ ਹੁੰਦਾ ਗਰਮੀ ਤੋਂ ਗਰਮੀ ਸ਼ੁਰੂਆਤ ਦੇ ਵਿੱਚ ਜਾਂ ਕੋਈ ਆਰ ਪ੍ਰੋਗਰਾਮ ਵੀ ਸ਼ੇਅਰ ਦਿਸ ਟਾਈਮ ਹੀ ਬਿਕਾਜ਼ ਇਟ ਫਿਟਸ ਇਨਟੂ ਆਰ 12 ਮੰਥ ਪ੍ਰੋਗਰਾਮ ਓਕੇ ਬਟ ਪੀਪਲ ਸ਼ੇਅਰ all different times of the year. Okay, so it's not a issue no, you have to no. starting in the no, winter no, and summer whatever suits you okay loki garmi sardi koi bhi mausam mein nahi hona chahiye gilliyan ho jandi hai okay. par koi bhi mausam hove fine so hun main dekhya 7-8 bande kaam kar rahe hai the nearly 7-8 people they are so they are doing per one shearing or they are on the shears get paid per animal okay per animal and the shed staff get paid per hour per hour so okay different pay rates different pay rates okay different jobs. so ek ped je dekha jave te kinni un ho jandi ode to kin we average average 6 to 6.5 kilos of wool six and a half yeah so nowadays wool prices are okay they were selling it was selling very well last year but it's June, it's been falling, June and last, what is it now, September, last sale has risen a little bit. Yep. So not too bad. Not too bad. So especially if we are seeing sheep in sheep farming,
you are getting money from the wool or for with the meat or things like lamb? Lamb. Lamb is a different breed of sheep. What okay. we saw today was Merino sheep. Okay. And they're bred for their wool. Mm-hmm. We keep sheep to 6.5 years of age. Ah. So there'll be some sheep here that are older past their whole life cycle. Yeah. So we will sell them. So okay. That's just to your lesser grades. Actually, मेरा कहना मतलब है ऐसी भी सानू पेड़ means पेड़ ही है सानू उदी अगे नस्लां दा नहीं पता. So there is a meat वाली different है. Okay. उन्हा दी wool थोड़ी rough हुंदी है जिदे नाल carpet वगैरह बनाउंदे है. Okay. पर ए merino है जिहड़ी sweater वगैरह fine coat suit बनदे इंडिया च अंदर सी जी. Blankets. मैं कई बार पढ़िया merino दा पर मैनू पता नहीं सी merino की आ. हां जी ए merino है inside ते meat वालियां different है. ओके सो हुण इथों ए शेयरिंग तो बाद तुसी स्टेट वे मार्केटिंग करोगे दी कोई मंडी? Yep. Now we will follow the market. It goes down to Melbourne on the auction. Okay, on the auction. Auction. So we'll follow the market. If it doesn't meet our requirements, we'll pass it in and we'll sell. Then you store it. You. It goes down to Melbourne in the stores in the so it's sold through a broker. Yeah. Okay. I think there is not any problem with the store, is it? Not really. No. We could store it on farm if we wanted to. Yeah. And because you can't store long time fruit and vegetables, but you can store this as long you can. Doesn't some matter. People did yes. store it for unhone kai saal tak store ch rakhi. Acha acha. 10 12 saal tak bhi kise ne itthe saada iguandi unne rakhi si. Acha. Jado kuch saal pehla wool prices down si. Unne bahut der rakhi si. शीप फार्मिंग दे विच मैं चलो मैं आपां बहुत सारी जानकारी ली है पर शीप फार्मिंग दे विच पंजाबी नहीं आ रहे अपने बंदे बहुत रेयर आ. Not too many, no. It suits this area. Okay. Where we are, the land is much suited to sheep rearing. Minimum how much rain you need? Depends on management. We should have a good season. We would get 500 millimeters, 500 to 600 millimeters of rain. Then you have plentiful grass, feed, water. And when you produce livestock, you need feed and water. Oh, okay. So business is not bad, but Punjabi people is still not attracting in this. It's hard work. Hard. Every work is a hard work. Yeah, work is hard. Anji. So, shearing hun kinne week chalni hai the total? ਇੱਥੇ ਹੁਣ ਅੱਜ ਜਿਹੜਾ ਮੈਂ ਦੇਖ ਰਿਹਾ ਵੀ ਇੱਥੇ ਭੇਡਾਂ ਆ ਰਹੀਆਂ ਤੇ ਇੱਥੋਂ ਦੀ ਇਹ ਜਾਣ ਦਾ ਇਹਨਾਂ ਦਾ ਰਸਤਾ ਬਣਾਇਆ ਹੋਇਆ. ਹਾਂਜੀ ਇਹ ਗੇਟ ਹੈ, ਗੇਟ ਰਾਹੀਂ ਅੰਦਰ ਜਾਂਦੇ ਆ. ਇਹ ਗੇਟ ਰਾਹੀਂ ਲਿਆਉਣੀਆਂ ਪੈਂਦੀਆਂ ਜਾਂ ਇਹਨਾਂ ਨੂੰ ਆਪੇ ਆ ਜਾਂਦੀਆਂ? ਨਹੀਂ ਲਿਆਉਣੀਆਂ ਪੈਂਦੀਆਂ ਜੀ. ਅੱਛਾ ਵੀ ਜਿੱਦਾਂ ਡੋਗਸ ਦੇ ਨਾਲ ਡੋਗਸ ਕੰਮ ਕਰਦੇ. ਓਕੇ ਤੁਹਾਡੇ ਕੋਲ ਡੋਗਸ ਹੈਗੇ ਇਹਦੇ ਟ੍ਰੇਨ ਡੋਗ? ਹਾਂਜੀ. ਓਕੇ ਹਾਂਜੀ ਦੇਖੋ ਜੀ ਬੰਦਿਆਂ ਨਾਲੋਂ ਕੁੱਤੇ ਵੱਧ ਕੰਮ ਕਰਦੇ ਇੱਥੇ. ਸੋ ਇੱਥੋਂ ਦੀ ਆ ਕੇ ਹਾਂਜੀ ਪਹਿਲਾਂ ਤੇ ਇਹਦੇ ਵਿੱਚ ਦੀ ਉਹ ਸ਼ੇਅਰਿੰਗ ਸਟੇਸ਼ਨ ਦੇ ਵਿੱਚ ਚਲੀਆਂ ਜਾਂਦੀਆਂ, ਉਹ ਸਾਹਮਣੇ ਚਲੀਆਂ ਗਈਆਂ. ਹਾਂਜੀ ਇੱਥੋਂ ਆ ਜਾਂਦੀਆਂ ਫਿਰ ਇਹਦੇ ਥਰੂ ਇੱਥੋਂ ਜਾਂਦੀਆਂ. ਮੈਂ ਜਾ ਸਕਦਾ ਇਹਦੇ ਵਿੱਚ? ਹਾਂਜੀ ਮੈਨੂੰ ਲੜਦੀਆਂ ਤਾਂ ਨਹੀਂ ਮੇਰੇ ਨਾਲ? ਇੱਥੇ ਥੱਲੇ ਤੁਸੀਂ ਦੇਖੋਗੇ ਜਾਲੀ ਲੱਗੀ ਹੋਈ ਹੈ ਜੀ, ਤੇ ਇਹ ਸਿਰਫ ਇਸ ਲਈ ਆ ਵੀ ਜਿਹੜੇ ਗੰਦਗੀ ਹੈ ਜਾਲੀ ਦੇ ਵਿੱਚ ਦੀ ਥੱਲੇ ਨਿਕਲ ਜੇ.
ਮੈਂ ਇਸ ਤੋਂ ਆਪਦੀ ਬਾਰੀ ਸਿਰ ਜਾ ਰਹੀ ਹਾਂ ਇੱਧਰ ਆ ਮੁੰਡੀਆਂ ਹੋਈਆਂ ਭੇਡਾਂ ਆ ਜਿਹੜੀਆਂ ਭੇਡਾਂ ਇਹ ਫਿਰ ਅੱਗੇ ਨਿਕਲ ਜਾਂਦੀਆਂ ਇੱਥੋਂ ਹਾਂਜੀ ਇਹ ਬਾਹਰ ਜਾਈ ਜਾ ਰਹੀਆਂ ਫਿਰ ਆਪੇ ਬਾਹਰ ਚਲੀਆਂ ਜਾਂਦੀਆਂ ਹਾਂਜੀ ਇੱਥੋਂ ਬਾਹਰ ਚਲੀਆਂ ਜਾਣਾ ਇਹਨਾਂ ਨੇ ਜਿਹੜੀਆਂ ਇੱਥੇ ਜਿਹੜੀਆਂ ਨੇ ਮੈਂ ਦੇਖ ਰਿਹਾ ਜ਼ਖਮੀ ਹੋ ਗਈਆਂ ਬਲੱਡ ਨਿਕਲ ਰਿਹਾ ਇਹ ਆਪੇ ਟ੍ਰੀਟ ਹੋ ਜਾਏਗਾ ਇਹਨਾਂ ਨੂੰ ਹਾਂਜੀ ਓਕੇ ਵੀ ਲੋਡ ਨਹੀਂ ਕੁਛ ਕਰਨ ਦੀ ਨਹੀਂ ਜੀ ਕੋਈ ਟ੍ਰੀਟਮੈਂਟ ਕਰਨ ਦੀ ਇਹ ਤਾਂ ਜਿਸ ਤਰ੍ਹਾਂ ਆਪਣੇ ਸਕ੍ਰੈਚ ਆ ਜਾਂਦਾ ਕਈ ਵਾਰ ਆਪੇ ਠੀਕ ਹੋ ਜਾਂਦਾ ਓਹੀ ਆ ਹਾਂਜੀ ਇਸੇ ਤਰ੍ਹਾਂ ਹੈ ਓਕੇ ਮੈਂ ਇੱਥੋਂ ਦੀ ਥੋੜਾ ਜਿਹਾ ਅੱਗੇ ਦਿਖਾ ਦਿਆਂ ਦੇਖੋ ਜੀ ਇੱਥੋਂ ਆ ਸ਼ੀਰ ਆ ਜੀ ਇਹ ਕਹਿੰਦੇ ਐਕਸਪੀਰੀਅੰਸ ਦਾ 200 ਭੇਡ ਮੁੰਨ ਲੈਂਦਾ ਇੱਕ ਦਿਨ ਚ ਪੈਨ ਬਣੇ ਇਹਨਾਂ ਲਈ ਇੱਥੋਂ ਫਿਰ ਇਹਨਾਂ ਨੂੰ ਇਹਦੇ ਵਿੱਚ ਛੋਟੇ ਪੈਨ ਵੱਡੇ ਪੈਨ ਚੋਂ ਛੋਟੇ ਪੈਨ ਚ ਵਾਰਦੇ ਫਿਰ ਇੱਥੋਂ ਇਹ ਇੱਥੋਂ ਲੈਂਦੇ ਆ ਉਹ ਵੇਖੋ ਲੈ ਕੇ ਆਏ ਨਾ ਹੁਣੇ ਇਸ ਤਰ੍ਹਾਂ ਲੈ ਕੇ ਆਏ ਤੇ ਫਿਰ ਜਦੋਂ ਫਿਨਿਸ਼ ਹੁੰਦੀ ਆ ਇੱਥੋਂ ਕੱਢੀ ਜਾਂਦੇ ਆ ਹਾਂਜੀ ਜਦੋਂ ਫਿਨਿਸ਼ ਹੋ ਜਾਂਦੀ ਆ ਤੁਸੀਂ ਦੇਖ ਲੋ ਬੜੀ ਸਾਫ ਹੈ ਭੇਡ ਕੋਈ ਕੋਈ ਜ਼ਖਮ ਹੈ ਵੀ ਹੈ ਪਰ ਬਹੁਤ ਉਹ ਫਿਰ ਨਾ ਟੇਬਲ ਦੇ ਉੱਪਰ ਇਹਨਾਂ ਨੇ ਆ ਦੇਖਿਓ ਹੁਣ ਇਹਨੇ ਇੱਕ ਲੈ ਕੇ ਜਾਣੀ ਨਾ ਇਹਦਾ ਟੇਬਲ ਦੇ ਉੱਪਰ ਸੁੱਟਦੇ ਆ ਹਾਂਜੀ ਹਾਂਜੀ ਫਿਰ ਇਹਨਾਂ ਨੇ ਸਾਈਡ ਤੋਂ ਜਿਹੜੀ ਖਰਾਬ ਖਰਾਬ ਉਹ ਲਾ ਕੇ ਡਿਪੈਂਡ ਕਿੰਨੇ ਮਾਈਕਰੋਨ ਦੀ ਵੂਲ ਹੈ ਕਿਸ ਤਰ੍ਹਾਂ ਹੈ ਉਹ ਫਿਰ ਇਹਨਾਂ ਨੇ ਅੱਛਾ ਅੱਛਾ ਜੇ ਕੋਈ ਖਰਾਬ ਹੈ ਇਥੋਂ ਸ਼ਾਰਟ ਕਰ ਦਿੰਦੇ ਆ ਹਾਂਜੀ ਤੇ ਫਿਰ ਇਹ ਆ ਸਟੋਰੇਜ ਆ ਇਹਨਾਂ ਦੇ ਵਿੱਚ ਇਹ ਮਸ਼ੀਨ ਆ ਜਿਹੜੀ ਪੈਕਿੰਗ ਕਰਦੀ ਹੈ ਹਾਂਜੀ ਮਸ਼ੀਨ ਚ ਪਾਈ ਜਾਣੀ ਹੈ ਤੇ ਪ੍ਰੈਸ ਕਰਦੀ ਅੰਦਾਜ਼ਾ ਕਿੰਨੇ ਉਹ ਕਰਦੀ ਹੈ ਕਿੰਨੇ ਕਿਲੋ ਦੀ ਹੁੰਦੀ ਹੈ ਕੁਇੰਟਲ ਦੀ 180 ਕਿਲੋ ਦੀ ਕਿਹੜੇ ਕਿਸਮ ਦੀ ਬੁੱਲ ਹੈ ਉਹ ਤੇ ਫਿਰ ਇੱਥੇ ਬੇਲ ਦਾ ਨੰਬਰ ਨਾਮ ਇਹ ਫਿਰ ਐਕਸਪੋਰਟ ਹੁੰਦੀ ਹੈ ਜਾਂ ਕਿ ਇਹ ਮੈਲਬਨ ਜਾਂਦੀ ਜੀ ਮੈਲਬਨ ਤੋਂ ਫਿਰ ਉੱਥੇ ਹੁੰਦੀ ਹੈ ਅੱਛਾ ਤੋਂ ਮੈਲਬਨ ਤੋਂ ਐਕਸਪੋਰਟ ਹੁੰਦੀ ਹੈ ਤੇ ਅੰਦਾਜ਼ਾ ਜਿਹੜਾ ਹੁਣ ਜੇ ਆਪਾਂ ਕਹੀਏ ਜਿਹੜੀਆਂ ਇਹ ਅੱਜ ਕਿੰਨੀਆਂ ਭੇਡਾਂ ਦਾ ਹੈਗਾ ਇਹਨਾਂ ਨੇ ਕਰਨਾ ਇਹ ਤੁਹਾਨੂੰ ਡੇਵਿਡ ਦੱਸਣਗੇ ਅੱਛਾ ਉਹਨਾਂ ਤੋਂ ਕੋਈ ਹਾਂਜੀ ਲਿਖੀ ਜਾ ਤੇ ਇਹ ਸਾਰੀ ਆਪਾਂ ਕੁਆਂਟੀਟੀ ਜਾਂ ਉਹਨਾਂ ਤੋਂ ਜ਼ਰੂਰ ਇੱਥੇ ਥੋੜਾ ਰੌਲਾ ਆਪਾਂ ਬਾਹਰ ਹੋ ਕੇ ਜ਼ਰੂਰ ਗੱਲ ਕਰਦੇ ਹਾਂ ਪਰ ਮੈਂ ਦੇਖ ਰਿਹਾ ਜੀ ਡੇਵਿਡ ਬੜੇ ਆਪ ਵੀ ਹੱਥ ਵੰਡਾ ਰਹੇ ਆ ਨਾਲ ਉਧਰ ਆਪਣੇ ਇੰਡੀਆ ਨਾ ਉਹ ਕਰ ਦਿੰਦੇ ਸੀ ਚੰਦੇ ਰੰਗ ਦੇ ਹੁੰਦੇ ਸੀ ਪਹਿਲਾਂ ਬੁੜੀਆਂ ਕੇਸ ਰੰਗ ਦੀਆਂ ਉਹੀ ਚੱਲ ਰਿਹਾ ਇੱਥੇ ਵੀ ਅਜੇ ਹਾਂਜੀ
ਦੱਸ ਰਹੇ ਤੇ ਮਾਰਕ ਆ ਗਿਆ ਵੀ ਕਿੰਨੇ ਨੰਬਰ ਆ ਹਾਂਜੀ ਬੈਗ ਦਾ ਨੰਬਰ ਲਾ ਗਿਆ ਹਾਂਜੀ ਠੀਕ ਹੈ 39 ਆ ਹੁਣ ਇਹਨੂੰ ਇੱਥੇ ਸਟੋਰ ਕਰ ਦੇਣੀ ਹੈ ਹਾਂਜੀ ਮਸ਼ੀਨ ਅੱਗੇ ਫਿਰ ਰੈਡੀ ਹੈ ਜੀ ਦੇਖੋ ਸੋਰੀ ਅਬਾਊਟ ਦੈਟ ਸੋ ਜੀ ਫਨ ਹੋ ਰਿਹਾ ਨਾਲ ਨਾਲ ਕਲੀਨਿੰਗ ਕੀਤੀ ਜਾ ਰਹੀ ਹੈ ਨਾਲ ਇਹ ਬੈਗ ਫਿੱਟ ਕਰਤਾ ਇਹਨਾਂ ਨੇ ਹਾਂਜੀ ਬਸ ਹੁਣ ਇਹ ਬੈਗ ਉਹ ਜਿਹੜੀ 1 ਨੰਬਰ ਦੀ ਹੈ ਇਧਰ ਜਿਹੜੀ ਹੈ ਇਹਦੀ ਵੇਸਟੇਜ ਆ ਹਾਂ ਉਹ ਜਿਹੜੇ ਸਾਈਡ ਤੋਂ ਲਾਉਂਦੇ ਆ ਨਾ ਕੋਈ ਨਸਕੇ ਆਫ ਫਾਸਟ ਕੀ ਬਾਤ ਹੈ ਜੀ ਦੇਖੋ ਇੱਕੋ ਵਾਰੀ ਜਾਂ ਸਾਰਾ ਇੱਕੋ ਹੀ ਭੇਟ ਦੀ ਆ